करते हैं नील ओके रिपोर्ट नहीं यार मेरा दिल टूट गया साले यार तू बंदे रूबिकॉन के व्हील चेंज करके दो हम टूर पे जाए लाइट वाला कट्टा कट्टे करता है सारे इतने खलोते तू ही ते करते हो गया ताडी भी आउन माड़े झूठ दे भार नहीं पता हुंदा निकल पई यार सैर नू जी चीज बंदा सोच ले ना बंदा वो कर लेंदा बड़े दिन का मैं सोची बैठा पर राती पक्का मन बना लिया मैं क्या भी सवेरे टाइम सिर उठना तो उठना गल ये है उठ पे फिर यार होनी अज साढ़े पांच बजे राती फिर मित्रों साढ़े दस बजे मैं पूरे लम्बे पै गया तो नींद ना आवे दस बजे पै गया बुरे हाल के नींद आवे ना हम गिजे सौ बारह साढ़े बारह बजे सराहने लै सिर के उत्ते कभी कुछ कर कभी परना बन अखा के उत्ते है ना नींद आ जाए किस तरह ग्यारह बजे कभी नींद आई कि जाया गए बाद चो फिर सवेरे साढ़े पांच बजे अलार्म लाया पहले अलार्म तो यारों नहीं पे उठ तो घंटा एक माड़ा मोटा घर पानी धनी पीता हो गए यार नहीं रैश से निकल आए सैर न हूँ देख अच्छा सारा दिन एडा सोहना लंघना है ना टाइम सिर बारह बजे तक सारे काम निबेड़ लेने कितने अठ सत्त बजे भी उठिए नौ बजते घरों निकलीदा है ना बाकी जी सवेर वाली सैर है ना जाने मेरी आ कि शांति है ना चलो जो शहर वाले वीर उन्होंने वास्ते थोड़ा जि चीज़ उन्होंने औखी होंगी उन्होंने आह माहौल नहीं मिलना है ना पिंडा वाले जोड़े भरा अपन वेंदे मेरे को वेले आ वो तो आह काम कर सकते कि नहीं कर सकते हूँ ए भी मित्रा कोठी तुम व्यू चेक करा अगे बड़ी बार कराया पर बड़े नवे भरा पिंड जुड़ते हैं जोड़े नवे अपने चैनल पर आते हैं वेलकम है उन्होंने तो बाबे की कृपा न पहले भी अपनी पैली आ लगती तो बाबा सुख रखे होर लवेंगे है ना सुपने व्डे होने चाहिए बंदे के पूरे हूँ ना हूँ बाद गल्ला सोचना हमेशा व्डा चाहिए बंदे है ना हम मैं तुम्हें सच्ची गल दसा मैं जोर अपने दिता गड्डिया कारा है ना कोठियां भी पै गई बाबे की कृपा के नाल है ना ये मैं सोचा ही करना करना भी लेना भी लेना भी लेना भावें पल बंदे कुछ भी नहीं आ पर हमेशा बंदे सोचना व्डा ही चाहिए है तो पॉजिटिव ही सोचना चाहिए आ फिर रब भी साथ दिंदा है तो बाकी तड़के उठन का मेन कारण सैर करन दा कारण मैं कल जो शामी जिम च निकलिया तो मैं करनी गल्लां बातां पर साडे जिहड़े नाल दे आ वो सारे फन मूड तुरे फिरते सानूं गल्लबात नहीं कोई कर देनी ही तो जाने मेरी ये सेहत तो जरूरी मेरे हिसाब नाल कुछ भी नहीं है जे अपनी सेहत नहीं ना सही जितना आपां मंजे ते पै गए जां होस्पिटल दाखिल हो गए अपने सारे काम ही भांडे जिहे वड़ जाने आ सो सब तो पहलां सेहत आ इहदा ध्यान रखो मेरे भरा है ना हूँ मैं कई मैसेज कर देंगे कमेंट कर देंगे भाई बड़ी ठंड आ गई तू हुडी पाई फिरदा जान मेरी कोई फर्क नहीं पैंदा जे गर्मी लगेगी तो ला लाँगे उत्तों दो पाइया मैं हूँ है ना जे गर्मी लगेगी तो मैं ला लूँगा तो पर बाहर आ गए बस कंबी जाना है ना कि बैठे कैफे बैठे उत्थे एवं कंबी जाना बाद चो जे ठंड लग गई ना एक बार जेडे दिन हूँ ठंड के शुरू हुए आ सारा सियाल ही सूं सूं करदे लंघ जानी है सो मेरा भरा ध्यान रखो अपना है ना मैं भी मित्रा सैर तो आप कर लीजिए जो गए ही उदो सूरज कितने खेते जो वापस आए तो कितने चल गया वेलो है ना पर की भी मिनट ही आप पूरे टाइम वेख के भी मिनट की आप ये मैं दो चक्कर लाए हौली हौली बता देंगे ए जमा ओके रिपोर्ट कर लेना शरीर ए बाबा सुख रखे हूँ जाके करिए ब्रेकफास्ट हूँ खाण पीन का नजारा आना ए खो पैन दी भुख लगी बुरे हाल आ गया साढ़े अठ हो गए साढ़े छे दिन बिठा गया माड़ी मोटी कर ला शर्म यार उन्होंने मील भी तैयार कर लिया उठ सड़ा लै भी मित्रा इधर वेखो तड़के उठने फायदे है दो मील खा लिया आप सवेर लै भी मित्रा खा पी लिया आप लेड़ा मार लिया
ਚਲੀਏ ਜਿਮ ਨੂੰ ਹੈ। ਉਹ ਤੋਂ ਬਾਅਦ ਵੇਨੇ ਅਗਲਾ ਮਾਹੌਲ ਕੀ ਬਣਦਾ, ਅੱਜ ਗੇਮ ਵੀ ਖੇਡਣੀ। ਇੱਕ ਕੱਲ ਵਾਲੇ ਵਲੌਗ ਤੁਹਾਨੂੰ ਦੱਸਿਆ ਸੀ, ਸਾਰੀ ਗੈਂਗ ਨੂੰ ਕਰਦੇ ਇਕੱਠੇ। ਤੜਕੇ ਉੱਠਣ ਦਾ ਨਾਂ ਕੋਈ ਨਹੀਂ ਲੈਂਦਾ, ਸੋ ਮਰੀ ਜਾਣ ਆਪਾਂ ਨੇ ਜਦੋਂ ਜਿਮ ਜੁਮ ਲਾ ਕੇ ਹੋਣਾ ਪਹਿਲੇ। ਕਹਿੰਦੇ ਬੰਦਾ ਕਾਬੂ ਕਰ ਲਿਆ, ਐਵੇਂ ਨੀ ਸਮਾਈਲਾਂ ਜੇ ਕਰਨੀਆਂ। ਬੰਦਾ ਨੀ ਬੰਦੇ ਕਰ ਲਿਆ, ਬੰਦੇ ਦੋ ਕਾਬੂ ਕਰ ਲਏ ਮੈਂ। ਇੱਕ ਆਹ ਵਾ ਤੇ ਇੱਕ ਆਹ ਵਾ ਤੇ ਇੱਕ ਆਹ ਵਾ। ਤੁਸੀਂ ਗੱਲ ਛੱਡ ਦੋ ਤੁਸੀਂ ਫਿਰ ਮਿੱਤਰੋ, ਗੱਲ ਗਰਾਰੀ ਫਸ ਗਈ ਜੇ, ਗੱਲ ਅਣਖਾਂ ਤੇ ਆ ਗਈ। ਅਣਖਾਂ ਨੀ ਲੱਭਣ ਰਹੇ ਸਾਨੂੰ, ਦੇਸੀ ਮਿੱਤਰ ਗੱਲ ਏਦਾਂ, ਜਿਹੜੇ ਵੀਰ ਆਪਣੇ ਵਲੌਗ ਵੇਖਦੇ ਆ ਪੈਸੇ ਪੂਰੇ ਪੂਰੇ ਭਰਾਂਗੇ, ਕੋਈ ਰੁਪਇਆ ਵੱਧ ਕੋਈ ਰੁਪਇਆ ਘੱਟ ਨਹੀਂ ਕਰਦੇ, ਪਰ ਪਿਓਰ ਦੇਸੀ ਅੰਡੇ ਚਾਹੀਦੇ। ਜੇ ਕੋਈ ਭਰਾ ਬਾਰੀ ਗੱਲ ਕੁੱਕੜ ਦੇਸੀ ਦੀ ਹੜ ਤੋਂ ਹੜ ਤੋਂ ਬੰਦੀ ਆ ਜਾਂ ਪਰਖ ਕਰ ਲੈਂਦੇ ਦੇਸੀ ਇਹਨਾਂ ਦੇ ਦੂਜਾ ਵਾ, ਮੈਂ ਹੀ ਕਰ ਲੈਣੀ ਆ। ਦੱਸ ਦਿਨ ਮੈਂ ਨਿਆਣਾ ਲੈ ਜਾਂ ਕੁੱਕੜ ਦੇ ਅੰਡੇ ਚਾਹੀਦੇ ਕੁਕੜੀ ਦੇ। ਹਾਂ ਪ੍ਰੋਬਲਮ ਵੱਡੀ ਆ ਯਾਰ, ਪ੍ਰੋਬਲਮ ਦੱਸੀ ਜੇ। ਨਹੀਂ ਨਹੀਂ ਸਹੀ ਗੱਲ ਆ, ਸਮਝ ਲਓ ਵੀ ਕਿਸੇ ਦੀ ਬਾਹ ਫੜਨ ਵਾਲਾ ਕੰਮ ਜੇ ਪੱਕੀ ਡੀਲ ਕਰ ਲਾਂਗੇ, ਡਾਲੇ ਕਰ ਲਾਂਗੇ ਡੀਲ ਹਨਾ। ਇੰਨੇ ਦਿਨ ਪਤਾ ਨਹੀਂ ਇੰਨੇ ਚਾਹੀਦੇ, ਫਿਰ ਪੱਕੀ ਡੀਲ ਨਾ ਤੁਰਿਆ ਤੁਰਿਆ ਵਾਲਾ, ਬਸ ਓਦਾਂ ਓਦਾਂ ਡੀਲਾਂ ਦੇ ਕਰਾਂਗੇ। ਕੁੜੇ ਤਿੰਨ ਟਰੇ ਇੱਕ ਦਿਨ ਦੇ ਇੰਨੇ ਸਾਲ ਕੁੜੀਆਂ ਨੂੰ ਦੇਣੇ ਆਪਣੇ ਬੰਦੇ ਨੂੰ ਲਾ ਲਿਆ ਜੀ, ਜਿਸ ਇਹਦਾ ਸਰੀਰ ਤੇ ਬਣ ਗਿਆ ਜਿਮ ਦੀ ਕੀ ਲੋੜ ਹੈ। ਮੈਂ ਕਿਤੇ ਕੋਚਿੰਗ ਦਵਾ ਦੀ ਇਹਨੂੰ, ਸਾਗਰ ਇੱਥੇ ਗੱਲ ਕਰ ਲਿਓ ਸਾਗਰ ਨੂੰ ਪੁੱਛ ਲੈਂਦੇ ਅੱਜ। ਮੈਂ ਇੱਥੇ ਤਾਂ ਨੀ ਗੱਲ ਕਰਦਾ ਸਾਗਰ ਦਾ ਪਤਾ, ਸਾਗਰ ਦਾ ਪਤਾ ਕੱਟਿਆ ਜਾਵੇ। ਸਾਡਾ ਜਿਮ ਫ੍ਰੀ ਲੱਗਦਾ ਨਾ ਇੱਥੇ, ਸਾਨੂੰ ਸਾਡੇ ਕੋਲ ਪੈਸੇ ਦਵਾਓ ਵੀ ਲੱਗਦਾ ਹੈ। ਆਪਣਾ ਕਿੰਨੇ ਬੰਦੇ ਆ, ਆਪਾਂ ਸੱਤ ਜਣੇ, ਆਪਣਾ ਜਿਮ ਫ੍ਰੀ ਹੈ ਜਿਮ ਦੇ ਵਿੱਚ, ਦੱਸਦੇ ਨੀ ਜੀ ਹੈ। ਝਾੜੂ ਬਣਾਈ ਜਾਣਾ ਨਾ, ਦੱਸੋ ਆ ਬੰਦਾ। ਸੁਣੋ ਵੀਰ, ਆ ਬੰਦਾ ਰੱਖਣਾ, ਦੱਸੋ ਕਿੰਨੇ ਪੈਸੇ ਦੋਗੇ ਇਹਨੂੰ ਹੈ? ਸੁਣੋ ਦੱਸੋ ਇਹਨੂੰ ਕਿੰਨੇ ਪੈਸੇ ਦੋਗੇ ਆ ਮੁੰਡੇ ਨੂੰ? ਇਧਰੋਂ ਦੇ ਸਾਲੇ ਮੈਨੂੰ ਤੁਸੀਂ 25-30 ਹਜ਼ਾਰ 'ਚ ਇੱਕ ਬੰਦਾ ਪੈਂਦੇ ਜੇ, ਤੇ 25-30 ਇੱਕ ਬੰਦਾ ਪੈਣ ਡਿਆ ਮੈਨੂੰ ਉੱਥੇ ਸਾਲਿਓ। ਜਦੋਂ ਬਹਿ ਨਿਕਲੀ ਜੇ ਡਿਸਕੋਫ ਲੈ ਦੀ ਆਰਡਰ ਆਉਂਦਾ ਨਾ, ਮੈਂ ਵੇਖਣਾ ਮੈਂ ਵਾ ਸਰਪੰਚ ਨੂੰ ਠਾ ਲਿਆਉਣਾ ਸੀ ਯਾਰ, ਹੋ ਗਈ ਯਾਰ ਬੰਦਾ ਵੀ ਮਿੱਤਰਾ। ਵਰਕਆਊਟ ਹੋ ਗਿਆ ਜੀ, ਓਕੇ ਰਿਪੋਰਟ ਵਰਕਆਊਟ ਹੈਗਾ ਸੀ ਅੱਜ, ਬਾਈਸੈਪ ਦਾ ਤੇ ਨਾਲ ਬੈਕ ਦਾ। ਹੁਣ 10 ਮਿੰਟ ਕਰਾਂਗੇ ਕਾਰਡੀਓ, 10 ਮਿੰਟ ਆਏ ਕਰ ਲਈ, ਨਾਲ ਮੱਠਾ ਮੱਠਾ ਪੇਟ ਲਾਉਂਦੇ ਹਾਂ ਤੇ ਚੱਲਦੇ ਹਾਂ ਫਿਰ ਰਜਾਏ ਖੇਡਦੇ ਹਾਂ ਗੇਮ। ਅੱਜ ਬੜੀ ਘੈਂਟ ਗੇਮ ਖੇਡਣੀ ਅੱਜ। ਲੈ ਵੀ ਮਿੱਤਰਾ ਚੱਲੀਏ, ਚੱਲੀਏ ਬਾਈ ਭੁੱਲ ਗਏ ਯਾਰ ਹੁਣ ਘਰੇ, ਤੇ ਖਾਈਏ ਪੀਏ ਤੇ ਨਹਾਈਏ ਧੋਈਏ ਚੱਲੀਏ। ਵੀ ਮਿੱਤਰਾ ਨਹਾ ਧੋ ਲਿਆ ਯਾਰ ਨੇ, ਤੇ ਰੋਟੀ ਹੁੰਦੀ ਹੈ ਮੱਤ, ਉਹ ਤੋਂ ਬਾਅਦ ਚੱਲਦੀ ਹਾਂ ਸ਼ਹਿਰ ਨੂੰ। ਸ਼ਹਿਰ ਨੂੰ ਜਾਂ ਤੋਂ ਬਿਨਾਂ ਉਹ ਕੰਮ ਕਰ ਲਈਆਂ ਸਭ ਲਗਾਈ ਕਰੀ ਇਕੱਠੀ ਇੱਕ ਵਾਰ ਕਰਨ ਦਾ ਡਾਈਟਿੰਗ ਮੁੰਡਾ ਹੈ, ਨਹੀਂ ਕਰਨ ਹੁੰਦਾ ਕੀ ਕਰੀਏ, ਖਾਣੀ ਪੈਣੀ ਹੈ ਹੈ ਕੀ ਕਰੀਏ ਯਾਰ। ਹਾਏ ਹਾਏ ਹਾਏ, ਇਹਨੂੰ ਕਿਹੜੀ ਰੋਟੀ ਕਹਿੰਦੇ ਭਲਾ? ਮਿੱਸੀ ਲੈ ਵੀ ਨੱਪਦੇ ਕਿ ਨਹੀਂ। ਲੈ ਵੀ ਮਿੱਤਰਾ ਬੈਠੇ ਬੈਠੇ ਮੁੰਡਿਆਂ ਦਾ ਪਲੈਨ ਬਣ ਗਿਆ ਅੰਬਰਸਰ ਦਾ, ਤੇ ਪਲੈਨ ਬਣਿਆ ਕਿ ਸੱਜਣ ਕਰਕੇ ਕਹਿੰਦਾ ਗੱਡੀ ਨੂੰ ਪਾਉਣੇ ਵੀਲ ਦੇ ਚੱਲੀਏ,
यार नहीं बैठे टीवी वेखन डे महावीर उड़ीकन डे महावीर बापू ने शहर चल गया मन्ना जजी ने शहर चल गया तो मैं तो हरमन होना है अपने के सजना शहर चल जाए लगे हाँ तो गेम मैंने लगता अभी बचे रह जानी है कम कोई नहीं पर आप अंबरसर साड़ा काम हैगा ही अं वो करा के लिया ड्राइवर तो ना थोड़ी उस कमी पेशी हैगी ही वो सही करा के लियानी आ सो अं वो करा लाँगे ना गड्डी में व्हील पवा लाँगे तो ना कुछ खा पी लवेंगे बंद जो करा फोन जनाले चुक लेने है ना अरे गैं गड्डी ना ही जाऊगी लै भी बेतरा निकल पी यार नहीं घरों अज गेम कैंसल हो पर अब साढ़े शहर वाले सारे काम हो जाने बापू बापू तो चंगा काबू आया सरपंच अज है मैं फोन किया महावीर मैं कितने कहता बापू ने शहर में चलिया तो मने नहीं शहर में लगे पर मने साढ़े कंटैक्ट कर लिया वा उन्होंने तो अं चक ला राह चो है ना गोरी बापू तो महावीर वो एक पासे अज मैं हरमन जजी तो मना एक पासे तो शहर सानू एक भीर साडा होर मिल पैना गड्डी में व्हील पाने नाले लाइटा लवाया वा झूठी पीनी है मेरा दिल टूट गया साले यार तू बंदे नहीं जी तुसी हैं अगे साला झूठी खांदे नहीं जो चिकन दे विच जो चमचा फिरन दंदा से कुड़िया ओदो ते वेदे नहीं गल करी देनी नहीं हां हैं स्वाद ज्यादा लै दे इन्हां ने हुण सुणा मारन जी नहीं कीता ना बाद च सुणा मारी ते पीनी देना हैगी आ ਚੱਲ ਕੋਈ ਨੀ ਭਰਾ ਇਟਸ ਓਕੇ ਆਪਾਂ ਜਣਾ ਹਿਆਤ ਹਾਂ ਇਹਨਾਂ ਨੂੰ ਇਹਨਾਂ ਨੇ ਤੇ ਪੀ ਲਈ ਆ ਇਹ ਗੱਡੀ ਧੋਣਗੇ ਨਾ ਨਾ ਇਹ ਸਾਹਮਣੇ ਬਹਿਣਗੇ ਨਹੀਂ ਗੱਡੀ ਧੋਣਗੇ ਲੱਗੇ ਸੀ ਦੱਸ ਕੇ ਜਾਵਾਂਗੇ ਸਹੀ ਗੱਲ ਆ ਹੋ ਗਈ ਲਾਈਟਾਂ ਲਵਾਓ ਗੱਡੀ ਨੂੰ ਲਾਈਟਾਂ ਲਗਣ ਵਾਲੀਆਂ ਲਾਈਟਾਂ ਲਗਣ ਵਾਲੀਆਂ ਜੇ ਉਹਨਾਂ ਕੋ ਨਾ ਖੋਲੀਆਂ ਤਾਂ ਆਪ ਖੋਲਿਓ ਇਹਦਾ ਵਾ ਕਿਤੇ ਧੱਕੇ ਨਾ ਕਿ ਤੋੜ ਤੜ ਦੇਣ ਉਹਦੇ ਨਾ ਨਾ ਇਹ ਜੈਸਿਕ ਦਾ ਸਾਹੂ ਅੱਜ ਤੇ ਹੈ ਜਿੱਦਾਂ ਗੋਰੀ ਨੇ ਗੱਲ ਕੀਤੀ ਸਹੀ ਗੱਲ ਹੈ ਗੋਰੀ ਮੇਰਾ ਬਾਜ ਮੁਸਕਿਆ ਜੇ ਉਤਰਾ ਮੈਂ ਬੇ ਮਿੱਤਰ ਤੇ ਕਿਤੇ ਪਹੁੰਚ ਗਏ बैठो भाई हौसला कर तू बह के वेख ना व्हील तो मेरे सामने अखा ही बजन डाया वो क्रोम वाला व्हील मेरे अखा ही बजन डाया एनक लाइया तो बजी जाता मेरे वो लगा बहुत सुनना नहीं सताजी व्हील तुम दिल की गल कट दी मेरे ए यूनो ब्रो ए पैना ही ए मैं लाइटा में साड़ी गड्डी लगिया वा बहुत सोहना एक लाइट बुझी पिछले टायर की है ना सनी उ लवा लेनी है ये आप करिए रेंज ਨਾਲੇ ਉਹ ਜੁਗਾ ਪਹਿਲਾ ਵੀਲ ਕਰੋਮ ਦੇ ਵਿੱਚ 22 ਇੰਚ ਆ ਵਾਲਾ ਪੀਸ ਓ ਯੈਸ ਮੈਂ ਅੱਜ ਜਿਹਨੇ ਮੈਂ ਉਹ ਹੀ ਰੱਖਦੇ ਪੈਰ ਵੇਖ ਲੈਂਦੇ ਹਾਂ ਜੇ ਜੱਜ ਬਣਦੀ ਹੋ ਗਿਆ ਮੇਲ ਨਹੀਂ ਜੇ ਬਾਈਟ ਦੇ ਵਿੱਚ ਆਉਂਦਾ ਹੋਊਗਾ ਕੰਮ ਆ ਭਾਈ ਚਲੀਏ ਲੈ ਵੀ ਮਿੱਤਰਾ ਵੀਲ ਸੈੱਟ ਕਰਤੇ ਸਤਾ ਜੀ ਪਾਦੋਂ ਹੀ ਆ ਗਏ ਉਧਰੋਂਗੇ ਹੈ ਕਿੱਡਾ ਖੁਸ਼ ਹੀ ਵੇਖ ਹੈ ਨਹੀਂ ਕਰ ਦੋ ਕਿਨਬੋਰਡ ਆ ਗਏ ਅਸੀਂ ਬਸ ਉਧਰੋਂ ਗੱਡੀ ਫੜਾ ਕੇ ਨਾ ਲਾਈਟਾਂ ਲੱਗਣ ਵਾਲੀਆਂ ਤੇ ਪਾਸੇ ਤੇ ਮੈਂ ਡਰਾਈਵਰ ਲਾਈਟਾਂ ਲਵਾ ਲਈਆਂ ਤੇ ਮੇਰੀ ਗੱਲ ਸੁਣੋ ਕੋ ਰੂਫੀ ਕੌਣ ਕੇ ਵੀਲ ਚੇਂਜ ਕਰਕੇ ਦੋ ਹਮ ਟੂਰ ਤੇ ਜਾ ਰਹੇ ਹਾਂ ਭਾਈ ਕਿਦਾਂ ਲੈ ਗਏ ਵਾ ਨਾ ਆਉ ਭਾਵੇਂ ਸਵੇਰੇ ਲੈ ਆਉ ਕੱਲ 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 ਨਹੀਂ ਮੈਂ ਕਿਹੜਾ ਚੰਗੜਾ ਤਾਂ ਮਾਰਾਂ ਵਾ ਠੀਕ ਆ ਉੱਥੇ ਨਾਲ ਆਉ ਜਾ ਕੇ ਤੇ ਚੇਂਜ ਕਰਕੇ ਤੇ ਅਸੀਂ ਨਾਲ ਦੀ ਨਾਲ ਟੂਰ ਤੇ ਚਲ ਜਾਂਗੇ ਠੀਕ ਹੈ ਦਿੱਤੇ ਨਹੀਂ ਕਿਹਨੇ ਮੇਰੇ ਵੀਲ ਨਹੀਂ ਨਹੀਂ ਅੰਦਰ ਠੀਕ ਆ ਐਸੇ ਮਤ ਕਰਨਾ ਭਾਈ नहीं दूरे तीरे होंगे भैन सही कर भुख लगी आए
ਤੂੰ ਵੀ ਸਾਰਾ ਛੱਡ ਕੇ ਆਉਣਾ ਸੀ ਵੇਖੇ ਤੂੰ ਹੈ ਕਾਫੀ ਪੀਤੀ ਹੈ ਆਪਾਂ ਦੋਵਾਂ ਹੋਣਾ ਚਾਹੀਦਾ ਹੈ ਨਾ ਦਾਦਾ ਨਹੀਂ ਗੱਬਾ ਦਾ ਗਲਤ ਆ ਗਿਆ ਆਪਣੇ ਨਾਲ ਇਹਦੇ ਕਰਮਾਂ ਦੀ ਅੱਜੀ ਕਾਫੀ ਹੋਣੀ ਫਿਰ ਤਾਂ ਕਰਕੇ ਤਾਂ ਪਤਾ ਲੱਗ ਗਿਆ ਉਹਨਾਂ ਦਾ ਗੇੜਾ ਆਟੋ ਫੜ ਕੇ ਆਉਣਾ ਉਹਨਾਂ ਦਾ ਸੱਚੀ ਨਹੀਂ ਪਤਾ ਕੋਈ ਜੇ ਤੇਰੇ ਭੁੱਖ ਲੱਗੀ ਨਾ ਉਹਨਾਂ ਦਾ ਮਾਹੌਲ ਬਣ ਗਿਆ ਸੱਚੀ ਆ ਜਾਣਾ ਕਰਨੀ ਪੈਣੀ ਦੱਸ ਸਤਾ ਦੇ ਗੱਲ ਕਰਦੇ ਹੈ ਏਦਾਂ ਹੁੰਦਾ ਵਾ ਪੋਸੀਬਲ ਆ ਬਈ ਗੱਲ ਏਦਾਂ ਵਾ ਕਿ ਗੱਡੀ ਵੱਜ ਗਈ ਹੁਣ ਚਾਰ ਵੱਜੇ ਆ ਤੇ ਜੇ ਹੁਣ ਸ਼ਾਹ ਨੂੰ ਫੋਨ ਆਇਆ ਕਹਿੰਦੇ ਅੱਜ ਦੇ ਦੋ ਕਿ 8 ਵਜੇ ਨਹੀਂ ਨਹੀਂ ਵੀਰੇ ਹੁਣੇ ਚਾਹੀਦੀ ਅਗਲੇ ਨੂੰ ਕਾਹਲੀ ਚਾਹ ਬੰਦੇ ਹੋ ਅੱਜ ਕੱਲ੍ਹ ਨਾ ਸ਼ਾਹ ਜ਼ਮਾਨਾ ਪਤਾ ਕਿਹੋ ਜਿਹਾ ਆ ਗਿਆ ਸਬਰ ਨਹੀਂ ਹੈਗਾ ਉਹ ਜਿਹੜਾ ਫਿਲਮਾਂ ਚ ਨਹੀਂ ਜਾਦੂ ਜਿਹਾ ਮਾਰ ਕੇ ਚੀਜ਼ ਉਸਨੇ ਬਸ ਬਸ ਉਹ ਚੀਜ਼ ਚਾਹੀਦੀ ਆ ਮਿੱਤਰਾ ਲਾਈਟ ਵਾਲਾ ਕੱਟਾ ਕੱਟੀ ਕੱਢਦਾ ਜੀ ਸ਼ਾਹ ਕੱਲ ਧੋਤੀ ਅੱਜ ਫਿਰ ਧੋਣ ਲੱਗਾ ਮੈਂ ਰੋਜ਼ ਭੇਜਦੇ ਕਹਿੰਦੇ ਜੱਜ ਮਜਾਸ ਕਰਦੀ ਮੈਂ ਵਿਹਲੇ ਨਾ ਪਿੰਡ ਕਰਨਾ ਮੈਂ ਲੈ ਬਈ ਮਿੱਤਰਾ ਥਾਰ ਚੱਕ ਲਈਏ ਡਰਾਈਵਰ ਆਪਾਂ ਲਾ ਤੀ ਡਰਾਈਵਰ ਆਪਣੀ ਓਕੇ ਰਿਪੋਰਟ ਤੇ ਹੋ ਗਈ ਵੈਸੇ ਪਰ ਸ਼ਾਹ ਕਹਿੰਦਾ ਧੋ ਦਈਏ ਤੇ ਮੈਂ ਧੋ ਦੋ ਕਹਿੰਦੇ ਜਦੋਂ ਘਰ ਦਾ ਸਾਰਾ ਸੱਚ ਸਮਾਨ ਹੋਵੇ ਤੇ ਫਿਰ ਕਾਹਤੋਂ ਹੈ ਨਾ ਇਹੋ ਫਾਇਦਾ ਹੁੰਦਾ ਜੀ ਆਪਣੇ ਬੰਦੇ ਦਾ ਜਿੱਥੇ ਪ੍ਰੇਮ ਪਿਆਰ ਹੋਵੇ ਤੇ ਆਹ ਕੰਮ ਜੀ ਹੈ ਉਹ ਤੇਰਾ ਭਲਾ ਜੀ ਤੇਰਾ ਆਟੋਮੈਟਿਕ ਹੀ ਮੈਨੂੰ ਚੇਤਾ ਭੁੱਲ ਗਿਆ ਜੀ ਆਟੋਮੈਟਿਕ ਮੈਂ ਗੇਅਰ ਪਾਉਣ ਲੱਗਾ ਸੀਗੀ ਫਿਰ ਗੱਲ ਜੀ ਬਣਨੀ ਫਿਰ ਮਜ਼ਾ ਆਏਗਾ ਅੱਛੇ ਸੇ ਮਜ਼ਾ ਆਏਗਾ ਨਾ ਫਿਰ ਅੱਛੇ ਸੇ ਆਏ ਫੋਟੋ ਸ਼ੂਟ ਹੋਣ ਡਿਆ ਮਾਰੀ ਪਾਲਿਸ਼ ਪੂਲਿਸ਼ ਉਹਨਾਂ ਨੇ ਇਸ ਪਾਸੇ ਪਾਣੀ ਵੀ ਮਾਰਿਆ ਜਿਹਨੇ ਤੂੰ ਗੰਦੀ ਕਰਕੇ ਲਿਆ ਵੀਲਾਂ ਵਾਲਾ ਕੰਮ ਤੇ ਨਹੀਂ ਰਹੇ ਨਹੀਂ ਸਹੀ ਗੱਲ ਹੈ ਜਿੰਨੀ ਤੈਨੂੰ ਵਿੜ ਕੇ ਲਿਆ ਮੀਂਹ ਤੈਨੂੰ ਪੌਣੇ ਮੰਨਦੇ ਨੀ ਤੈਨੂੰ ਮੈਨੂੰ ਪਹਿਲਾਂ ਮੈਂ ਘਰ ਖੜਦਾ ਸਰਵਿਸ ਸਟੇਸ਼ਨ ਤੇ ਗੱਡੀ ਤੇ ਘੁੰਮਾਉਂਦਾ ਉੱਥੇ ਜੋ ਚੀਜ਼ ਸੋਚ ਕੇ ਆਇਆ ਸੀ ਉਹ ਤੋਂ ਵਧੀਆ ਹੋਈ ਕਿ ਨਹੀਂ ਐਕਸਪੈਕਟ ਨਹੀਂ ਤੂੰ ਕੀਤਾ ਸੀ ਐਕਸਪੈਕਟ ਤੂੰ ਕੀਤੇ ਕਾਲੇ ਕੋਲੇ ਜੇ ਨਹੀਂ ਕਾਲੇ ਨਹੀਂ ਪਾਉਣੇ ਬੰਦੇ ਇੱਧਰ ਰਹਿ ਗਏ ਆਪਣੇ ਸਰੀਕ ਠੀਕ ਮੈਂ ਵੀ ਮਿੱਤਰ ਕਹਿੰਦੇ ਕਰਾਤੀਆਂ ਕਾਹਨੂੰ ਗੱਲਾਂ ਜਿਹੜੀ ਦੀ ਕੋਕਾ ਪੀਣ ਦੇ ਨਾ ਕੋਕਾ ਤੁਹਾਡੀ ਇੱਕ ਦਿਨ ਚ ਬੰਦ ਕਰ ਦੇਣੀ ਮੈਂ ਇਥੋਂ ਜਿਹੜੀ ਚੀਜ਼ ਸਣੀ ਭਾ ਨੇ ਐਕਸਪੈਕਟ ਨੀ ਨਾ ਕੀਤੀ ਉਹ ਚੀਜ਼ ਬਣ ਗਈ ਆ ਐ ਕਰਾਂ ਵਾਸ਼ ਵੁਸ਼ ਕਰਾ ਕੇ ਯਾਰ ਹੁਣੀ ਚੱਲੇ ਜੇ ਟੂਰ ਤੇ ਟੂਰ ਲਾ ਲਓ ਜੋ ਮਰਜ਼ੀ ਸੋਚ ਲਓ ਹਨਾ ਤੇ ਆਪਾਂ ਸ਼ੋਪਿੰਗ ਕਰਕੇ ਆਉਣੀ ਥੋੜ੍ਹੀ ਜਿਹੀ ਨਿਕਲ ਜਾਣਾ ਆਪਾਂ ਦੋਵਾਂ ਚੌਦਾਂ ਦੇ ਵਿੱਚ ਵਿੱਚ ਠੀਕ ਹੈ ਤੂੰ ਰੁਪਈਆ ਸੋਚਦੇ ਹੁੰਦਾ ਕਿਵੇਂ ਲੱਗਾ ਯਾਰ ਨਹੀਂ ਐਵੇਂ ਦੱਸ ਦੋ ਹੈ ਬਈ ਬੰਦਾ ਹੈ ਕੋਈ ਸਣੀ ਦੇ ਵੈਰੀ ਪੈ ਗਿਆ ਸਣੀ ਫਿਰ ਮੇਰੇ ਗੱਲ ਪਾਉਣ ਲੱਗਾ ਖੇਡ ਤੋਂ ਰਖਣੀ ਨਾ ਕਿਹਾ ਵਾਲੀਬਾਲ ਖੇਡਦਾ ਸਣੀ ਰੋਨਾਲਡੋ ਹੀ ਨਾ ਰੋਨਾਲਡੋ ਵਾਂ ਫੁੱਟਬਾਲ ਦੇ ਵਾਲੀਬਾਲ ਦੇ ਪਲੇਅਰ ਦਾ ਨਾਮ ਲੈ ਕੇ ਦਾ ਤੂੰ ਵੀ ਰੱਜਿਆ ਪਰਾਂ ਹੀ ਪਤਾ ਹੀ ਨਹੀਂ ਲੱਗਣਾ ਵਾਲੀਬਾਲ ਵਾਲੇ ਦਾ ਪਤਾ ਹੀ ਨਹੀਂ ਕਿਹਦਾ ਓਏ ਪਤਾ ਨਹੀਂ ਏਡਾ ਨਿਆਣਾ ਮੈਂ ਚੱਲ ਵਾਲੀਬਾਲ ਦਾ ਦੱਸ ਏਡਾ ਤੂੰ ਪ੍ਰਿੰਸ ਸਹੀ ਗੱਲ ਗਲਤ ਕੰਮ ਯਾਰ ਲੱਗੀ ਆਜਾ ਆਜਾ ਆਹ ਜਿਹੜੇ ਦੋ ਲਫਾਫੇ ਫੜੇ ਆ ਨਾ 36,000 ਚ ਪਏ ਆ ਕੰਮ ਖਰਾਬ ਹੋਇਆ ਲੱਗਾ ਕਹਿੰਦਾ ਜਵਾਕ ਵਾ ਗਿਆ ਸਦਾ ਆ ਗਿਆ ਨੇ ਮੈਨੂੰ ਪਾਪਾ ਕਿਹਾ ਤਾ ਮੈਂ ਡਰ ਗਿਆ ਮੈਂ ਮੇਰਾ ਜਵਾਕ ਇੱਥੇ ਕੁੜੀਆ ਚੱਕਰ ਹੋਰ ਪੈਣਾ ਗਿਆ ਤੁਹਾਡੀ ਭਾਬੀ ਨੇ ਕਹਿੰਦਾ ਜਵਾਕ ਨੇ ਜੰਮ ਲਿਆ ਭੈਣ ਚ ਮੈਂ ਬਈ ਮਿੱਤਰਾ 51,000 ਨੂੰ ਥੁੱਕ ਲਾ ਕੇ ਆ ਗਏ ਮੁੰਡੇ 51,000 ਨੂੰ ਏਦਾਂ ਖੁੱਲ ਜੂਗੀ ਇਹ ਲਿਆਓ ਬੈਗ ਇਹ ਬੈਗ ਚ ਬੜਾ ਸਮਾਨ ਹੀ ਹੈ ਦੱਸਦਾ ਨੀ ਬੈਗ ਚ ਬੜਾ ਸਮਾਨ ਕੰਮ ਦਾ ਸੱਚੀ ਉਹ ਸਾਡਾ ਬਾਹਰ ਲੱਗਾ ਰਿਹਾ ਨਾਲ ਦੀ ਨਾ ਅਸੀਂ ਦਿੰਦਰ ਬੜਾ ਕੋਲ ਲਿਆ ਇਹਦੇ ਚ ਪਰ ਇਹ ਉਸਤਾਦ ਨਾਲ ਦੀ ਨਾਲ ਲੱਗਾ ਗੋਰੀ ਦਾ ਫੋਨ ਆਉਂਦਾ ਹੈ ਕੀ ਕਹਿੰਦਾ ਗੋਰੀ ਲੱਗਾ ਰਿਹਾ ਦੇਦਾ ਕੈਫੇ ਜਾਣਾ ਤਾਂ ਵੀ ਨਾਲ ਦੀ ਆ ਵੇਖ ਲੈ ਉੱਤੇ ਕਿਹਦਾ ਨੰਬਰ ਆਉਂਦਾ ਮੈਂ ਨਹੀਂ ਵੇਖਣਾ ਭਰਾਵਾ ਆ ਕੋਪਤੀ ਹੁਣ ਕੀ ਪਤਾ ਆ ਜਾ ਨਾਲ ਦੀ ਨੰਬਰ ਤੇ ਕੋਪਤੀ ਲੈ ਲੈ ਤੇਰੀ ਭੈਣ ਤੇ ਚੰਦਰਾ ਬੰਦਾ ਹੈ ਬਾਹਲੇ ਲੁੱਚੇ ਗਰੂਆ ਕਿਹਾ ਚੋਰ ਨੂੰ ਆਪਣਾ ਬਾਲਾ ਹੁਣ ਪਤਾ ਸਤਾਨੀ ਹੋਣੀ ਪਿੱਛੋਂ ਸਣੀ ਵੀਰ ਬੰਦਾ ਸੁੱਕਾ ਨਾ ਜਾਵੇ ਜੇ ਉਸਤਾਦ ਸ਼ਣੀ ਪਾਏ ਸੁੱਕਾ ਹੈਗਾ ਆਪਣਾ
ਸੁਕਾਣਾ ਵੇ ਕਿਦਣਾ ਵੇ ਕੀ ਕਰ ਰਿਹਾ ਡਾਰੀ ਬੜਾ ਪੈਰ ਪੈਰ ਨਹੀਂ ਲੈਣ ਆ ਜਾ ਬੈਗ ਹੁਣਾ ਸਨੀ ਵੀਰੇ ਤੈਨੂੰ ਹੈ ਤੂੰ ਆ ਬੈਗ ਇੱਕ ਸਾਥ ਆਪਣਾ ਫ੍ਰੀ ਖਾਤੇ ਬਣਿਆ ਜਾ ਸਹੀ ਗੱਲ ਦੱਸਾਂ ਤੇ ਕੱਪੜਿਆਂ ਦੇ 5000 ਦੀ ਸ਼ੋਪਿੰਗ ਨਾ ਫ੍ਰੀ ਸੀ ਇਹ ਫ੍ਰੀ ਮਿਲ ਗਿਆ ਆਪਾਂ ਨੂੰ ਕੋਈ ਨੀ ਇਹਦੇ ਵਿੱਚ ਤੇ ਕੱਪੜੇ ਪਾ ਕੇ ਮੈਂ ਜਾਣਾ ਵਾ ਟੂਰ ਤੇ ਹੈ ਦੱਸੋ ਮੈਨੂੰ ਹੁਣ ਬਾਹਰੋਂ ਕੁਝ ਖਾਣਾ ਕਿ ਹੱਥ ਚੋਂ ਖਾਣਾ ਜੀ ਆਪਣੀ ਨਾਲ ਦੀ ਸਹੀ ਹੈ ਇਹ ਕਿਹਦੇ ਕੋਲ ਸਿੱਖ ਲਿਆ ਜਿਹਦੇ ਕੋਲ ਮਿੱਠੇ ਮਿੱਤਰ ਕੰਮ ਹੋ ਗਿਆ ਦੋਵੇਂ ਚਲੀਏ ਜਾਂ ਮੰਨੇ ਕਰਾ ਲਿਆ ਪੈਕ ਉਧਰੋਂ ਫਿਰ ਮਿੱਤਰ ਕਹਿੰਦੇ ਕੀ ਲੈ ਆਏ ਆ ਜਿਹੜੀ ਚੀਜ਼ ਮੈਂ ਖਾਣੀ ਉਹ ਤੁਸੀਂ ਲੈ ਆਏ ਜੇ ਪਨੀਰ ਪਨੀਰ ਲਿਆਂਦਾ ਯਾਰ ਇੱਕ ਅੱਧਾ ਪਨੀਰ ਪੈਕ ਕਰਾ ਲਿਆਉਣਾ ਸੀ ਯਾਰ ਮੈਨੂੰ ਕਾਫੀ ਪੀਣੀ ਪੈਣੀ ਹੁਣ ਯਾਰ ਕਾਫੀ ਪੀਣੀ ਮੰਗਾਵਾਂ ਪੀਣੀ ਸੁਨੀਵੀਰ ਪੀਣੀ ਕਾਫੀ ਕਹਿ ਦਿੰਦਾ ਮੈਂ ਵੀ ਮਿੱਤਰਾ ਆਪਣੀ ਤੇ ਕਾਫੀ ਕਹੀ ਜੇ ਆ ਤੁਹਾਡੀ ਵੀ ਆਉਣੀ ਰੀਸ ਕਿੱਥੋਂ ਆਉਣੀ ਬੁੱਗੇ ਹੈਂ ਆਪਣੀ ਤਾਂ ਆਈ ਬਿਨਾਂ ਮਿੱਠੇ ਤੋਂ ਕਾਫੀ ਹੈਲੋ ਮੈਂ ਵੀ ਮਿੱਤਰਾ ਇੱਕ ਬੰਨੇ ਮਾਂ ਵੀ ਤਾਂ ਫੋਨ ਆਉਂਦੇ ਅਗਲੇ ਬੰਨੇ ਗੋਰੀ ਦਾ ਆਉਂਦਾ ਦੋਵਾਂ ਦਾ ਪਿੰਡ ਜੀ ਨਹੀਂ ਲੱਗਣ ਦਿਆ ਹਾਂਜੀ ਕੱਲ ਪਰਸੋਂ ਨੂੰ ਫੇਰ ਟੂਰ ਤੇ ਜਾਣ ਵਾਸਤੇ ਪਾਵਾਂਗੇ ਟੂਰ ਤੇ ਕੌਣ ਲੈ ਗਿਆ ਇਧਰ ਬੋਲਾਂ ਸਾਰੀਆਂ ਬਾਰੇ ਕਰਾਂ ਫੇਰ ਆਇਆ ਮੈਜਿਕ ਹੋਰ ਲਾਈਏ ਚਲੋ ਮੈਂ ਵੀ ਮਿੱਤਰਾ ਮੰਨਾ ਕਹਿੰਦਾ ਸੀ ਕਿ ਸੋਟੀ ਦਾ ਚੱਕਰ ਹੈ ਮੇਰੀ ਸੋਟੀ ਗਾੜੀ ਟੁੱਟੀ ਪਰ ਤਾਂ ਵੀ ਯਾਰ ਨਹੀਂ ਚੱਤ ਗਏ ਹੈਂ ਮਾਨਤਾ ਕਹਿੰਦਾ ਤੇਰਾ ਜ਼ੋਰ ਲੱਗਾ ਪਿਆ ਸਾਲਾ ਢੁੱਡ ਕੁੜੀ ਆ ਹੈ ਤੇਰੀ ਤਾਂ ਮੈਂ ਟੱਟੀ ਤਾਂ ਚਾੜਦੀ ਸਾਲਿਆ ਤੂੰ ਮੈਨੂੰ ਹੈਂ ਮਾਰ ਮਾਰ ਬੋਲਾਂ ਮੈਂ ਵੀ ਮਿੱਤਰਾ ਕਰਤੇ ਜੇ ਵੀਲ ਓਕੇ ਰਿਪੋਰਟ ਕਰੋ ਚੈੱਕ ਤੁਸੀਂ ਟਾਇਰ ਪਾਇਆ 305 ਤੇ ਵੀਲ ਪਾਏ 22 ਇੰਚੀ ਮੈਂ ਲੁੱਕ ਚੱਕਰ ਧਵਾ ਦੂਗੇ ਲਿਆਏ ਅਸੀਂ ਹੋ ਗਿਆ ਨਾ ਓਕੇ ਰਿਪੋਰਟ ਬਸ ਟਾਇਰਾਂ ਦੇ ਵਿੱਚ ਨਾ ਇੱਕ ਲਾਈਟਾਂ ਲਵਾਉਣੀਆਂ ਆਪਾਂ ਮੈਂ ਫਿਰ ਕੱਲ੍ਹ ਨੂੰ ਗੱਲਾਂ ਆਉਣੀਆਂ ਚਲੀਏ ਕਹਿੰਦੇ ਕੁਛ ਖਾਏਂਗੇ ਭੁੱਖ ਲੱਗੀ ਹੈ ਮੁੰਡਿਆਂ ਨੂੰ ਭੁੱਖ ਲੱਗੀ ਹੈ ਚੱਲ ਹੈ ਨਾ ਚੱਲੀ ਕੇ ਫਿਰ ਚੱਲਦੇ ਹਾਂ ਸਰ ਕਿੱਥੇ ਹਰਮਨ ਚੱਲੀ ਚੱਲ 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 ਘੁੰਮਾ ਲਿਆਓ ਬਈ ਚਲੋ ਲੈ ਮਿੱਤਰਾ ਕਹਿੰਦੇ ਹੁੰਦੇ ਜਿਸ ਤਰ੍ਹਾਂ ਕਰਮਾਂ ਦਾ ਦਾਣਾ ਪਾਣੀ ਲਿਖਿਆ ਹੋਵੇ ਖਾਣਾ ਪੀਂਦਾ ਹੁਣ ਫਿਰ ਅਸੀਂ ਕੈਫੇ ਜਾਵਾਂਗੇ ਉੱਥੋਂ ਕੁਛ ਖਾਵਾਂ ਪੀਵਾਂਗੇ ਅਤੇ ਕੱਲ੍ਹ ਨੂੰ ਗੱਲਾਂ ਕਰਾ ਕੇ ਫਿਰ ਪਿੰਡ ਨੂੰ ਜਾਵਾਂਗੇ ਕਾਹ ਖਲੋਤੀ ਸਾਡੀ ਡੁੱਬੀ ਕੌਣ ਹੈ ਮੈਂ ਕਹਿਣ ਡਿਆ ਹਰਮੀ ਨੂੰ ਮੈਂ ਕਿਸੇ ਦਿਨ ਇਕੱਠੀਆਂ ਖਿਲਾ ਕੇ ਫੋਟੋ ਖਿੱਚੀ ਜਾਣਾ ਬੜੀਆਂ ਸੋਹਣੀਆਂ ਹੋਣੀ ਇੱਕੋ ਰੰਗ ਦੀਆਂ ਵੀਲ ਵੀ ਆਪਾਂ ਸੇਮ ਪਾ ਲੈਣੇ ਹੈ ਨਾ ਹੁਣ ਮੈਂ ਫਿਰ ਪਿੰਡ ਖੜਾਂਗੇ ਪਿੰਡ ਪੂਜ ਓਕੇ ਰਿਪੋਰਟ ਹੋਣੀ ਕਿਸੇ ਦਿਨ ਸੱਦ ਕੇ ਨਾ ਰਮੀ ਨੇ ਪਿੰਡ ਉੱਥੇ ਫੋਟੋ ਸ਼ੂਟ ਕਰਦੇ ਬੜਾ ਸੋਹਣਾ ਹੋਣਾ ਹੈ ਨਾ ਨਾਲੇ ਵੀਡੀਓ ਕੱਢ ਲਾਂਗੇ ਲੈ ਵੀ ਮਿੱਤਰਾ ਰੌਣਕੇ ਇੱਥੇ ਖਤਮ ਜੀ ਹੋ ਗਈ ਕਿਉਂਕਿ ਆਪਾਂ ਹੋ ਗਏ ਲੇਟ ਅਸਲ ਦੇ ਵਿੱਚ ਮਿੱਤਰੋ ਵੱਜ ਗਏ 9 ਸਾਡੇ ਏਰੀਏ ਦੇ ਲੋਕ 8 ਵਜੇ ਘਰੋਂ ਘਰ ਹੀ ਹੋ ਜਾਂਦੇ ਸਾਡੇ ਅੱਗੇ ਵਿਹਲੇ ਤੁਰੇ ਫਿਰ ਤਰੀਂਦੇ ਬਸ ਹੈਂ
ਸੋ ਭੁੱਖ ਲੱਗੀ ਸੀ ਮੈਂ ਨਾ ਕੁਛ ਖਾ ਕੇ ਫਿਰ ਹੀ ਘਰ ਕੋ ਜਾਏ ਨਹੀਂ ਤਾਂ ਮੰਮਾ ਕੋ ਤੰਗ ਕਰੇਂਗੇ ਔਰ ਮੰਮਾ ਬੋਲੇਂਗੇ ਤੁਮ ਟਾਈਮ ਸਿਰ ਨਹੀਂ ਆਤੇ ਇਸ ਲਈ ਹਮ ਜਹਾਂ ਸੇ ਕੁਛ ਖਾ ਪੀ ਕਰ ਹੀ ਜਾਏਂਗੇ ਬਾਈ ਵੇ ਮਿੱਤਰਾ ਗੱਲ ਇੱਦਾਂ ਹੀ ਹੈ ਕਿ ਔਡਰ ਲੈਣ ਆਇਆ ਭਾਊ ਉਹਨੇ ਪੁੱਛ ਲਿਆ ਔਡਰ ਕਿਵੇਂ ਕੀ ਕਰ ਰਹੇ ਆ ਔਡਰ ਦੇ ਤਾ ਮੈਂ ਕਿਹਾ ਰਾਈਸ ਖਾਣੇ ਆ ਉਹਨੇ ਪੁੱਛਿਆ ਕਲੇਨ ਮੈਂ ਕਿਹਾ ਮੈਂ ਪਲੇਨ ਹੀ ਕਰਦੀ ਇਹ ਦੋਵੇਂ ਬੋਲਦੇ ਨੇ ਜੀਰਾ ਖਾਣੇ ਮੰਨਾ ਤੇ ਜੱਜੀ ਹਨਾ ਤੇ ਮੈਂ ਬੱਜ ਵੀਰ ਨੂੰ ਕਿਹਾ ਮੈਂ ਕਿਹਾ ਤੂੰ ਸਮਝਦਾ ਨੀ ਗੱਲ ਨੂੰ ਇਹ ਜੀਰਾ ਖਾਂਦੇ ਆ ਪਲੇਨ ਤੇ ਮੈਂ ਮੰਨਾ ਗਾਲੀ ਕਰਨਾ ਵੀ ਬੱਜ ਪਲੇਨ ਦਾ ਚਮਚਾ ਮੂੰਹ ਚ ਪੈ ਗਏ ਮੰਨੇ ਲਾੜਾ ਛੱਡਣਾ ਬੱਜ ਐਂ ਨੀ ਵਾ ਪਾਣੀ ਉਹਦਾ ਬਲਾਸ਼ਾ ਹਾਂਜੀ ਪਾਣੀ ਨਿਕਲ ਆਉਂਦਾ ਉਹਦਾ ਡਿੱਗੇ ਡਾ ਪੀਂਦਾ ਉਹਦਾ ਮੂੰਹ ਚੋਂ ਪਾਣੀ ਆ ਗਿਆ ਇਹਦੇ ਹਾਂਜੀ ਕੋਈ ਆਰਡਰ ਨਹੀਂ ਆਇਆ ਜੀਰਾ ਅਜੇ ਸ਼ੈਫ ਸਪੈਸ਼ਲ ਦਾ ਚਿਕਨ ਕਰਾਇਆ ਨਾ ਉਹਨੇ ਤਾਂ ਗੁਰੂ ਠਾਈ ਮੂਠਾ ਕਰ ਲਿਆ ਹਾਂ ਨੂੰ ਮੂਰੇ ਕਾਤੋਂ ਕੀਤਾ ਭਲਾ ਗਾਲੀ ਦਿਆ ਕਰਨਾ ਦਿਖੇ ਨਾ ਕਿਸੇ ਨੂੰ ਤੂੰ ਵੀ ਗੁਰਾ ਮਾੜੇ ਝੋਟੇ ਕੋ ਸਾਰੇ ਦਾੰਦੀ ਬਾਕਣ ਲੱਗਾ ਸ ਲੱਗਾ ਮਿੱਠੇ ਲਓ ਮੈਨੂੰ ਪਤਾ ਤੂੰ ਕੀ ਵੇਖਣ ਡਿਆ ਮੈਨੂੰ ਪਤਾ ਰੀਲਾਂ ਦਾ ਕੀ ਚੱਲਣ ਡਿਆ ਲੋੜ ਵਿਖਾਉਣ ਦੀ ਤੁਲਸੀ ਵਾਲੀ ਚਾਹ ਮਾਮਾ ਮਾੜੀ ਮੋਟੀ ਚਾਹ ਨੀ ਗੱਲਬਾਤ ਐਂਡ ਹੋਈ ਪਈ ਲੈ ਵੀ ਮਿੱਤਰਾ ਸੈਡ ਸੌਂਗ ਵਾਲਾ ਭਾਉ ਜੇ ਸੈਡ ਸੌਂਗ ਦੀ ਰੀਲ ਬਣ ਰਹੀ ਜੇ ਇਹਨੇ ਇਹੋ ਜਿਹੀ ਰੀਲ ਬਣਾ ਕੇ ਪਿੱਛੇ ਸੈਡ ਸੌਂਗ ਲਾ ਦੇਣਾ ਵੇਸ਼ਦਾਈਆ ਮੇਰੇ ਪਿੱਛੇ ਹਾਲ ਕੀ ਬਣਾ ਲਿਆ ਚਾਹਲਾ ਗਾਣਾ ਨਹੀਂ ਤੇ ਕੱਲ ਤੂੰ ਇੱਥੋਂ ਕੱਲ ਸਾਲਾ ਤੂੰ ਇੱਥੋਂ ਤੁਰਿਆ ਜਾਣ ਨਾ ਰਾਤ ਥਾਣੀ ਤੂੰ ਸੈਡ ਸੌਂਗ ਲਾਇਆ ਤੇ ਮੈਨੂੰ ਲੱਗਾ ਟੱਟੀ ਨਿਕਲੀ ਤੇਰੀ ਇੱਧਰ ਸੌਂ ਲੱਗੇ ਤੁਰਿਆ ਇੱਦਾਂ ਜਾਵੇ ਜਦੋਂ ਨਿਕਲ ਗਈ ਹੁੰਦੀ ਉੱਤੋਂ ਸਾਡੇ ਬਾਥਰੂਮ ਆ ਪਾਸੇ ਤੂੰ ਸੈਡ ਸੌਂਗ ਦੀ ਵੀਡੀਓ ਬਣਾਉਣ ਹਟ ਜਾਏਗਾ ਇੱਕ ਮਿੰਟ ਚੱਲ ਸੀ ਤੂੰ ਪਹਿਲੇ ਹੁਣ ਨਹੀਂ ਕਰਦੀ ਮੈਂ ਤਾਂ ਦੱਸਣਾ ਜਿੱਦਾਂ ਸਾਰੇ ਕੱਲ ਪਾਰਕ ਚ ਖੇਡਦੇ ਸੀ ਨਾ ਤੂੰ ਤੇ ਹਟ ਜਾਏਗਾ ਇੱਕ ਮਿੰਟ ਚ ਠੀਕ ਆ ਅੱਜ ਹੀ ਪਾਏ ਆਪਾਂ ਹੈਂ ਡੇਢ ਦੇ ਵੀਲ ਤੇ ਡੇਢ ਦੀ ਗੱਡੀ ਹੋ ਜਾਂਦਾ ਬੇ ਨਹੀਂ ਖੜੀ ਦਿੰਦਾ ਮਾੜੀ ਕਿੱਡੀ ਹੌਲੀ ਜਦੋਂ ਲੱਗੇ ਹੈਂ ਇਹਦਾ ਕਿਸ ਤਾਰ ਕਹਿੰਦਾ ਵੀ ਕਿੱਦਾਂ ਲੈ ਗਏ ਨਹੀਂ ਇੱਥੇ ਫੜਾ ਲਿਆ ਕਰੋ ਅੰਕਲ ਨੂੰ ਫੜਾ ਲਿਆ ਕਰੋ ਅੰਕਲ ਡੱਕਣੀ ਨੀ ਬਸ ਗੱਲ ਹੋਈ ਆ ਸਿਆਪੇ ਨੂੰ ਫੜਿਆ ਗਿਆ ਤੂੰ ਤਾਂ ਸਿਆਪ ਕੋਈ ਗੱਲ ਨੀ ਸਾਰਾ ਪੀਂਦਾ ਤਾਂ ਅਸੀਂ ਹੋਣੀ ਨਾ ਪੀਆ ਕਰੋ ਮਾੜੀ ਚੀਜ਼ ਪਹਿਲਾਂ ਹੈ ਕੁੜੀਆਂ ਪਹਿਲਾਂ ਤਾਂ ਫਰਾਟਾ ਲਾਇਆ ਹੋਰ ਚੰਗੀ ਤਰ੍ਹਾਂ ਵੇਖ ਲਿਓ ਕੀ ਵੇਖ ਲਿਓ ਬੈਕ ਕਰਕੇ ਚੱਲੀਏ ਘਰ ਨੂੰ ਮਿੱਤਰਾ ਗੈਣ ਨੂੰ ਦਿੱਤਾ ਸੀ ਤਾਰ ਆਪਾਂ ਹੁਣ ਚੱਲੀਏ ਘਰੋਂ ਹੁਣ ਬਹੁਤ ਜ਼ਿਆਦਾ ਨੀਂਦ ਆਉਣ ਡੀ ਰਮਣਾ ਤੈਨੂੰ ਨਹੀਂ ਹੈਂ ਕਿੱਦਾਂ ਬਹੁਤ ਜ਼ਿਆਦਾ ਥੱਕ ਕਰੀਦਾ ਕੁਛ ਨਹੀਂ ਕੋਈ ਦਿਨ ਇੱਦਾਂ ਦੇ ਆ ਗਏ ਆ ਬਿਨਾਂ ਗੱਲ ਤਾਂ ਥਕਾਵਟ ਜਿਹੀ ਹੋ ਜਾਂਦੀ ਪਰ ਜਾਣ ਮੇਰੀ ਮੈਨੂੰ ਪਤਾ ਘਰ ਜਾਂਦਾ ਮੈਨੂੰ ਨੀਂਦ ਆਈ ਨਹੀਂ ਪਰ ਮੈਂ ਗੱਲ ਕਰਨੀ ਆ ਤਾਂ ਮੈਂ ਘਰ ਜਾਣ ਤੋਂ ਪਹਿਲਾਂ ਕੈਮਰਾ ਆਨ ਕਰ ਲਿਆ ਕਈ ਵਾਰ ਆਪਾਂ ਨੂੰ ਇਹੋ ਜਿਹੇ ਲੋਕ ਵੀ ਮਿਲ ਪੈਂਦੇ ਆ ਕਿ ਜਿਹੜੇ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਹੈ ਨਾ ਅੱਜ ਇੱਕ ਬੰਦਾ ਮਿਲਿਆ ਮੈਂ ਦੱਸਣਾ ਨਹੀਂ ਉਹ ਕਿੱਥੇ ਮਿਲਿਆ ਹੋ ਸਕਦਾ ਉਹਦੀ ਡਿਊਟੀ 'ਤੇ ਕੋਈ ਚੱਕਰ ਪੈ ਜੇ ਹੈ ਨਾ ਅਰਮਾ ਅਸੀਂ ਨਾ ਕਿਤੇ ਗੱਡੀ ਲਾਉਣੀ ਸੀ ਅਤੇ ਉੱਥੇ ਨਾ ਵੈਲੇ ਪਾਰਕਿੰਗ ਦਾ 200-300 ਰੁਪਇਆ ਹੋਊਗਾ ਮੇਰੇ ਸਾਥ 200-300 ਰੁਪਇਆ ਅਰਮਾ ਜਿੱਥੇ ਮੈਨੂੰ ਲੱਗਦਾ ਹੈ ਨਾ ਉਹ ਵੀਰ ਜਾਂਦੀ ਰਹੇ ਜਦੋਂ ਸਾਨੂੰ ਪਰਚੀ ਤਾਂ ਕੱਟੀ ਆਉਂਦੀ ਨਾ ਫਿਰ ਮੈਂ ਹਾਂ ਵੀਰੇ
ਕਿੰਨੇ ਪੈਸੇ ਤੇ ਬਾਈ ਕਹਿੰਦਾ ਨਹੀਂ ਪੈਸੇ ਨਹੀਂ ਲੈਣੇ ਤੇ ਮੈਂ ਕਿਹਾ ਨਹੀਂ ਵੀਰ ਤੁਹਾਡੀ ਡਿਊਟੀ ਹੈ ਇੱਦਾਂ ਨਾ ਕਰ ਮੇਰਾ ਭਰਾ ਵੀ ਤੂੰ ਪੇਮੈਂਟ ਦੱਸ ਮੇਰਾ ਵੀਰ ਉਹ ਕਹਿੰਦਾ ਬਾਈ ਬਸ ਵੀਡੀਓ ਪਾਉਂਦਾ ਰਿਹਾ ਕਰ ਉਹ ਬੰਦੇ ਨੂੰ ਕਿੰਨਾ ਪਿਆਰ ਹੋਊ ਵੀਡੀਓ ਨਾਲ ਹਨਾ ਕਹਿੰਦਾ ਬਾਈ ਵਲੋਗ ਪਾਉਂਦਾ ਰਿਹਾ ਕਰ ਵੀਡੀਓ ਪਾਉਂਦਾ ਰਿਹਾ ਕਰ ਬੜਾ ਵਧੀਆ ਲੱਗਦਾ ਮੈਨੂੰ ਵੇਖ ਕੇ ਸਿਰਫ ਉਹਨੇ ਇਸ ਚੱਕਰ ਦੇ ਵਿੱਚ ਪੈਸੇ ਨਹੀਂ ਲੈਗੇ ਉਹ ਉਹਨੂੰ ਵੀਡੀਓ ਨੂੰ ਉਹਨੂੰ ਵੇਖਣੀ ਵਧੀਆ ਲੱਗਦੀ ਹੈ ਹਨਾ ਮੈਨੂੰ ਬੜੀ ਖੁਸ਼ੀ ਜਿਹੀ ਹੋਈ ਕਿ ਯਾਰ ਪੈਸਿਆਂ ਦੀ ਨਹੀਂ ਗੱਲ ਆਪਾਂ ਨੂੰ ਫਰਕ ਪੈਣਾ ਸੀ ਹਨਾ ਕੁਛ ਨਹੀਂ ਉਹਨੇ ਨਾ ਕੋਈ ਫੋਟੋ ਨਾ ਸਟੋਰੀ ਸਿਰਫ ਉਹਨੂੰ ਮਤਲਬ ਕਿ ਉਹ ਬੰਦੇ ਦਾ ਕਿੱਦਾਂ ਦਾ ਪਿਆਰ ਹੋਊਗਾ ਹਨਾ ਉਹ ਬੰਦੇ ਨੇ ਬੜੇ ਮਤਲਬ ਮੈਨੂੰ ਬੜੇ ਵਧੀਆ ਵੇਚ ਬੰਦੇ ਨੇ ਕਿਹਾ ਕਹਿੰਦਾ ਵੀਰੇ ਵੀਡੀਓ ਪਾਉਂਦਾ ਰਿਹਾ ਕਰ ਯਾਰ ਮੈਨੂੰ ਨਾ ਬੜਾ ਅੰਦਰ ਖੁਸ਼ੀ ਜਿਹੀ ਹੋਈ ਮੈਂ ਉਹ ਚੀਜ਼ 'ਤੇ ਆ ਕੇ ਸੋਚਿਆ ਮੈਂ ਕਿਹਾ ਯਾਰ ਉਹ ਬੰਦਾ ਕਿੰਨਾ ਪਿਆਰ ਕਰਦਾ ਉਹਨੇ ਕੋਈ ਫੋਟੋ ਨਹੀਂ ਹਨਾ ਬਸ ਉਹਨੇ ਉਹਦੀ ਜਿਹੜੀ ਗੱਲ ਕਰਨ ਦੀ ਹਲੀਮੀ ਸੀ ਨਾ ਉਹ ਬਹੁਤ ਬੜੀ ਵਧੀਆ ਲੱਗੀ ਮੈਨੂੰ ਯਾਰ ਲਵ ਯੂ ਆ ਮਿੱਤਰੋ ਬਾਕੀ ਤੁਸੀਂ ਜਿੰਨੇ ਸਾਰੇ ਭਰਾ ਵਲੋਗ ਵੇਖਦੇ ਜੇ ਹਨਾ ਇੰਨਾ ਪਿਆਰ ਕਰਦੇ ਜੇ ਸੱਚੀ ਲਵ ਯੂ ਆ ਜਾਣ ਮੇਰੀ ਜਿਹਦੇ ਵੱਸਦੇ ਰਹੋ ਭਰਾ ਤਰੱਕੀਆਂ ਕਰੋ ਤੁਸੀਂ ਵੀ ਮੈਨੂੰ ਕਈ ਕਹਿ ਦਿੰਦੇ ਤੂੰ ਕੱਪੜਿਆਂ ਜਦੋਂ ਲੈ ਕੇ ਆਉਂਦਾ ਉਹਦੇ ਟੈਗ ਦੀ ਫੋਟੋ ਪਾਉਂਦਾ ਵਾਂ ਜਾਂ ਦੱਸ ਦਿੰਦਾ ਕਿੰਨੇ ਦੇ ਲੈ ਕੇ ਆਇਆ ਉਹਨੂੰ ਕਈ ਬੰਦੇ ਸ਼ੋ ਆਫ ਵੀ ਸਮਝ ਲੈਂਦੇ ਸ਼ੋ ਆਫ ਸਮਝਣ ਵਾਲੇ ਸ਼ੋ ਸਮਝ ਸਕਦੇ ਆ ਪਰ ਮੈਂ ਉਹਨਾਂ ਲਈ ਪਾਉਂਦਾ ਜਿਹੜੇ ਭਰਾ ਮੇਰੇ ਤੋਂ ਛੋਟੇ ਵੇਹਦੇ ਆ ਨਾ ਉਹਨਾਂ ਦਾ ਦਿਲ ਕਰੂ ਅਸੀਂ ਇਹੋ ਚੀਜ਼ਾਂ ਲੈਣੀਆਂ ਅਤੇ ਕਿੱਦਾਂ ਲੈਣਗੇ ਮਿਹਨਤ ਕਰਨਗੇ ਕਮਾਉਣਗੇ ਅਤੇ ਲੈਣਗੇ ਅਸੀਂ ਵੀ ਵੇਹਦੇ ਨਹੀਂ ਕਿਸੇ ਨੂੰ ਅਸੀਂ ਵੀ ਬੜੇ ਚੀਜ਼ਾਂ ਇਹਨਾਂ ਨੂੰ ਵੇਖ ਛੱਡਿਆ ਜੇ ਅੱਜ ਪਾਉਣ ਜੋਗੇ ਹੋਏ ਤੁਹਾਨੂੰ ਗਾੜੀ ਤੁਹਾਨੂੰ ਦੱਸੀ ਦਾ ਜਿਹੜੇ ਵੀਰ ਹਜੇ ਮਿਹਨਤ ਕਰਨ ਡੇ ਹਨਾ ਅਤੇ ਮਿਹਨਤ ਕਰਕੇ ਕੋਈ ਵੀ ਚੀਜ਼ ਆਪਾਂ ਲੈ ਸਕਦੇ ਹਾਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹਾਂ ਅਤੇ ਉਹ ਮਿਹਨਤ ਪਿੱਛੇ ਜਿਹੜਾ ਮੇਨ ਹੱਥ ਹੁੰਦਾ ਉਹ ਮਾਲਕ ਦਾ ਹੁੰਦਾ ਤੰਗ ਕੇ ਕਹਿੰਦਾ ਗੁਰੂ ਘਰ ਰੋਜ਼ ਜਾਇਆ ਕਰੋ ਜੇ ਨਹੀਂ ਜਾਣਾ ਘਰ ਬਹਿ ਕੇ ਵੀ ਪਾਠ ਕਰ ਸਕਦੇ ਜੇ ਕਰਿਆ ਕਰੋ ਮੇਰੇ ਭਰਾ ਸੋ ਮੇਰੀ ਜਾਨ ਘਰ ਪਹੁੰਚ ਗਏ ਯਾਰ ਹੋਣੀ ਤਾਂ ਹੁਣ ਨੀਂਦ ਬੜੀ ਆਉਣ ਡੀ ਆ ਅਤੇ ਜਾ ਕੇ ਬਸ ਹੁਣ ਲੇਟੀਆਂ ਹੀ ਮਾਰਦੇ ਹਾਂ ਥੋੜ੍ਹਾ ਬਹੁਤਾ ਖਾ ਪੀ ਕੇ ਖਾਧਾ ਵੀ ਤਾਂ ਅਸੀਂ ਫੁੱਲ ਹੈ ਪਰ ਹਲਕੀ ਫੁਲਕੀ ਦਿੱਕਤ ਚੀਜ਼ਾਂ ਖਾਣੀਆਂ ਪੈਣੀਆਂ ਮੱਠੀਆਂ ਮੱਠੀਆਂ ਚੱਲ ਵੇ ਭਾਈ ਖੋਲੋ ਗੇਟ ਫੋਨ ਕਰਦੇ ਯਾਰ ਚੰਗਾ ਵੀ ਮਿੱਤਰੋ ਮਿਲਦੇ ਹਾਂ ਸਵੇਰੇ ਨਵੇਂ ਵਲੋਗ ਦੇ ਨਾਲ ਦੇਖੋ ਸਵੇਰੇ ਕਿਹੜੀ ਕਰਦੇ ਹਾਂ ਕਮਾਲ ਗੇਮ ਸਾਡੀ ਅੱਜ ਰਹਿ ਗਈ ਪਰ ਸਵੇਰੇ ਖੇਡਾਂਗੇ ਯਾਰ ਸਰਪੰਚ ਨੂੰ ਯਾਰ ਉਡੀਕਦੇ ਰਹੇ ਸਾਨੂੰ ਪਰ ਜਦੋਂ ਖੇਡਣ ਨਹੀਂ ਉਦੋਂ ਸਰਪੰਚ ਨੂੰ ਹੀ ਗਾਇਬ ਵੀ ਜੱਜੀ ਨੂੰ ਹੀ ਗਾਇਬ ਵੀ ਤਾਂ ਅਸੀਂ ਆਪ ਗਾਇਬ ਹੋ ਗਏ ਫਿਰ ਸੋ ਮੇਰੀ ਜਾਨ ਮਿਲਦੇ ਹਾਂ ਸਵੇਰੇ ਅਤੇ ਸਨੈਪਚੈਟ ਇੰਸਟਾਗ੍ਰਾਮ 'ਤੇ ਗੇੜਾ ਮਾਰੇ ਉਹਦੇ ਜਿਹੜੇ ਸੱਜਣ ਸਾਡੇ ਚੈਨਲ 'ਤੇ ਜੁੜੇ ਆ ਪਰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਮਿਲਦੇ ਹਾਂ ਮੇਰੀ ਜਾਨ ਸੁਬਹ ਕੋ।